हांजी दोस्तों, स्वागत है जी वड्डा अपने चैनल पर। अज आप ट्रैक्टर बनाना सीखांगे। अज मोटर लाइया सी जी आप, बिल्कुल ही पावरफुल नहीं है जी। तो पहला पास ट्रैक्टर सारा पट लाँगे जी, टायर कड लाँगे, तो टायर कड के मोटर पट देंगे। ये बिल्कुल मिट्टी तो बिल्कुल नहीं चलती जी ये। तो बाकी जी मोटर की अनबॉक्सिंग की सी, तो वह मोटर आप लावे जी। तो सारा एक बार खोल लाँगे जी, खोल के फिर थोनों दस दें भी की करना है। सारा मंगराट मंगरूट पट लाँगे जी, आप शो ला के रखती आप। ये चीज़ा फिर खराब नहीं होंदिया जी, नहीं फिर टुट जाए ने। ये चीज़ा हल्किया होंदिया ने। मोटर आप पट्टी हैं जी। ये मोटर एक वीडियो बनाई सी, आप टोचन पाए से दोनों ट्रैक्टर के, तो वह फर्श पर चलाए सी अपने। तो फर्श पर तो चलते ने गे, हूँ जे बिल्कुल नहीं चलते मिट्टी के, ठीक है जी। तो टायर कट के आप पूरा मॉडिफाई ट्रैक्टर बनावे, जिहड़ा हुण जिहड़ी हुण मोटर लावांगे वह वधिया चला के देखे ने अपना, पावरफुल ने वधिया। बाकी जो ला के तुहानूं वीडियो दिखावांगे, फिर वीडियो पाया करांगे वो ट्रैक्टर नाल आपां। ते ट्राली पाई सीगी इहदे मगर, ट्राली भी नहीं खिंची, फर्श ते भी नहीं खिंची हैगी ट्राली। हुण आह मोटर लाउणे ने जी आपां, जे इदां लावांगे तां इह इन्नियां वधिया लगणियां नहीं, क्योंकि जगह घट हैगी ट्रैक्टर के लाने, उन्ना थान नहीं है जिडिया मोटर नहीं। तो ये वास्ते आप प्लेट लावे, प्लेट ज़्यादा इस तरह लावे जो सैट आई, नहीं फिर देखते हाँ भी किमें सैट आऊगी, उस हिसाब न बेड़ी पता लग जूगा भी किमें सैट आऊगी। तो पहला इन आप सलूट लाने कहते हैं, ते भी मोट आप मोटर दूजे लुट ला देंगे। तो हूँ अपने पाइनू ना थोड़ा जहा लंबा करा, तो इतों वढ़ के इनू बचालो दो कर लेंगे, ठीक है जी। लो जी इनू वढ़ ली आप, लो जी दो करते आ ट्रैक्टर अपने। तो पिछला हिस्सा अलग करता, तो हूँ जे आप लावे इस लोट इस लोट इस लोट ठीक लगेगा। ये देखो नपक पै जूगा, तो थले इतने मोटर लग जाएगियाँ। ये सौखा तरीका वैसे बना। तो अगे आप ट्रैक्टर बनावे आप सारा कुछ लावे, लिफ्ट स्टेयरिंग सारा कुछ चलूगा, तो पीटीओ चलूगा, तो वो मगर सारा कुछ पाया करा, हौला हौला तविया सुहागा सारा कुछ उस मगर चलूगा। ये आप जिम्मे हम थो ला के दिखाई ना, इदा ला देंगे आप। देखो आ फ्रेम बना लिया, इतों इदा लग गई है, इदा ला के इत लग जू। तो मगर थोड़ी जी कट्टनी पेगी, ठीक है जी। तो इदा मोटर लग जाएगी। तो बाकी वीडियो च देखी जायो, तो आप फ्री म्यूजिक ला दें, ठीक है जी। बाकी वीडियो च देखी जायो तुसी किवें किवें आप लाने गे सारा समान। Yeah.
ਟਾਇਰ ਸੀਗੇ ਜੋ ਆਪਾਂ ਪਹਿਲੀਆਂ ਮੋਟਰਾਂ 'ਤੇ ਲਾਏ ਹੋਏ ਸੀਗੇ, ਇਹ ਦੋ ਟਰੈਕਟਰਾਂ 'ਤੇ ਲਾਏ ਹੋਏ ਸੀਗੇ, ਚਾਰ ਟਾਇਰ ਹੋ ਗਏ, ਅਤੇ ਆਪਾਂ ਇੱਦਾਂ ਲਾਵਾਂਗੇ ਇਹਨਾਂ ਦੋ ਦੋ ਟਾਇਰ ਲਾਵਾਂਗੇ। ਕਮੈਂਟ ਕਰਕੇ ਦੱਸਿਓ ਵੀ ਵਧੀਆ ਲੱਗੂਗਾ, ਫਿਰ ਤਾਂ ਆਪਾਂ ਲਾਵਾਂਗੇ, ਨਹੀਂ ਨਹੀਂ ਫਿਰ ਲਾਉਂਦੇ। ਅਤੇ ਅਗਲੇ ਵੀ ਆਪਾਂ ਅਗਲੇ ਟਾਇਰ ਨੇੜੇ ਫਰੰਟ ਵਾਲੇ, ਉਹ ਵੀ ਆਪਾਂ ਦੋ ਦੋ ਲਾਉਣੇ ਆਗੇ, ਦੋ ਇੱਕ ਸਾਈਡ ਦੋ ਇੱਕ ਸਾਈਡ, ਠੀਕ ਹੈ ਜੀ। ਦੱਸਿਓ ਵੀ ਕਿੱਦਾਂ ਲੱਗੂਗਾ ਵੀ ਜੇ ਲਾਈਏ। ਇਹ ਵੀ ਉਹੀ ਮੋਟਰਾਂ ਨੇ, ਇਹ ਵੀ ਆਪਾਂ ਲਾ ਦਾਂਗੇ ਆਹ ਟਰੈਕਟਰ ਤੋਂ, ਇਹ ਵੀ ਇਹ 'ਤੇ ਵੀ ਇਹੋ ਜਿਹਾ ਮੋਟਰ ਲਾਵਾਂਗੇ, ਠੀਕ ਹੈ ਜੀ। ਇਹਦੇ ਨਾਲੋਂ ਪਾਵਰਫੁੱਲ ਮੋਟਰ ਲਾਵਾਂਗੇ। ਇਹ ਆਪਣਾ ਸਾਰਾ ਕੁਛ ਫਿਕਸ ਹੋ ਗਿਆ, ਟਾਇਰ ਮੋਟਰਾਂ ਸਾਰਾ ਕੁਛ ਫਿਕਸ ਹੋ ਗਿਆ, ਅਤੇ ਹੁਣ ਆਪਾਂ ਇਹਦੇ 'ਤੇ ਲਾ ਦਾਂਗੇ ਸੀਟ ਵਾਲਾ ਮਾਂਗਰਲਾ ਹਿੱਸਾ, ਠੀਕ ਹੈ। ਦੇਖ ਲਓ ਪੂਰੇ ਦਾ ਪੂਰਾ ਆਊਗਾ, ਅਤੇ ਇੱਦਾਂ ਮੂਹਰੇ ਲੱਗ ਜੂਗਾ ਇਹ, ਠੀਕ ਹੈ ਜੀ। ਕੰਪਲੀਟ ਕਰਕੇ ਦਿਖਾਉਣੇ ਆ ਤੁਹਾਨੂੰ, ਮਸੀਨ ਲਾ ਕੇ ਫੈਵੀ ਕੁੱਕ ਲਾਉਣਾ ਪਊਗਾ ਪਹਿਲਾਂ, ਠੀਕ ਹੈ ਜੀ। ਅਤੇ ਜਿਹੜਾ ਅਗਲਾ ਫਰੰਟ ਹੈਗਾ, ਫਰੰਟ ਵਾਲੇ ਟਾਇਰ ਨੇ, ਇਹ ਆਪਾਂ ਨੂੰ ਥੋੜ੍ਹੇ ਜਿਹੇ ਮੂਹਰੋਂ ਉੱਚਾ ਕਰਨਾ ਪਊਗਾ ਕੱਟ ਕੇ। ਉਦੋਂ ਪਹਿਲਾਂ ਆਪਾਂ ਮਗਰਾਟ ਲਾਵਾਂਗੇ ਦੋਨੇ ਸਾਈਡ ਵਾਲੇ, ਮਗਰਾਟ ਪੱਕੇ ਕਰਕੇ ਫੈਵੀ ਕੁੱਕ ਨਾਲ ਅਤੇ ਐਮ ਸੀਲ ਨਾਲ, ਫਿਰ ਦਿਖਾਉਣੇ ਆ ਤੁਹਾਨੂੰ। ਓਕੇ ਜੀ, ਲਓ ਜੀ ਇਹ ਆਪਾਂ ਲਾਤੇ ਪੱਕੇ, ਹੁਣ ਲੈਂਦੇ ਨਹੀਂ ਜੀ ਇਹ ਨਾਲ, ਐਮ ਸੀਲ ਲੱਗ ਗਈ ਫੈਵੀ ਕੁੱਕ ਲਾ ਕੇ, ਅਤੇ ਇਹ ਆਪਾਂ ਟੈਸਟ ਕਰਕੇ ਦੇਖਾਂਗੇ। ਇਹ ਇਹਦਾ ਰਿਮੋਟ ਆ ਇੱਕ, ਇਹ ਸਵਿੱਚ ਆ, ਅਤੇ ਇਹ ਸਪੀਡ ਕੰਟਰੋਲਰ ਦੀ ਸਵਿੱਚ ਆ, ਅਤੇ ਅੱਗੇ ਪਿੱਛੇ ਵਾਲੀ, ਠੀਕ ਹੈ ਜੀ। ਦੇਖੋ ਜੀ ਇਹ ਲੋ ਚੱਕਰ 'ਤੇ ਆ, ਬਹੁਤ ਵਧੀਆ ਚੱਲਦਾ ਹੈਗਾ ਟਰੈਕਟਰ। ਦੇਖਦੇ ਹਾਂ ਅੱਗੇ ਕੀ ਬਣਦਾ, ਟਰਾਲੀ ਟਰੂਲੂ ਟਰਾਲੀ ਦੇ ਵਿੱਚ ਦੇਖਾਂਗੇ ਚਲਾ ਕੇ ਇਹਨੂੰ। ਦੇਖੋ ਅੱਗੇ ਨੂੰ ਧੱਕਦਾ ਹੈਗਾ, ਜ਼ੋਰ ਮਾਰ ਰਿਹਾ ਮਤਲਬ ਕਿ ਪੂਰਾ। ਅਤੇ ਜਦ ਜਿਵੇਂ ਹੁਣ ਇਹਦੇ ਮਾਗਰ ਚਾਰ ਟਾਇਰ ਹੋ ਜਾਣਗੇ ਜੀ, ਦੋ ਇੱਕ ਸਾਈਡ ਦੋ ਇੱਕ ਸਾਈਡ, ਉਹ ਦੱਸਿਓ ਵੀ ਵਧੀਆ ਲੱਗਣਗੇ ਜਾਂ ਨਾ, ਫਿਰ ਤਾਂ ਆਪਾਂ ਲਾਵਾਂਗੇ, ਨਹੀਂ ਫਿਰ ਨਹੀਂ ਲਾਉਂਦੇ, ਫਿਰ ਰਹਿਣ ਦਾਂਗੇ। ਇਹ ਸੀਟ ਲਾਤੀ, ਸੀਟ ਪੱਕੀ ਕਰ ਦਾਂਗੇ ਆਪਾਂ ਫੈਵੀ ਕੁੱਕ ਨਾਲ, ਠੀਕ ਹੈ ਜੀ। ਅਤੇ ਹੁੱਕ ਵੀ ਲੱਗ ਗਈ ਪਿੱਛੇ, ਅਤੇ ਹੁਣ ਆਪਣਾ ਫਰੰਟ ਵਾਲਾ ਹਿੱਸਾ ਰਹਿ ਗਿਆ, ਉਹ ਵੀ ਆਪਾਂ ਫਿੱਟ ਕਰ ਦਾਂਗੇ ਜੀ। ਮਾਗਰ ਸਾਰਾ ਕੁਛ ਲੱਗ ਗਿਆ, ਅਤੇ ਇੱਕ ਆਪਾਂ ਹੁੱਡ ਲਾਉਣੀ ਆ, ਯੂ ਹੁੱਡ ਵਾਲੀ, ਉਹ ਵੀ ਆਪਾਂ ਲਾਵਾਂਗੇ, ਅਤੇ ਪਹਿਲਾਂ ਲਾਵਾਂਗੇ ਆਪਾਂ ਅੱਗੇ। ਬੈਂਪਰ ਪਹਿਲਾਂ 'ਤੇ ਲੱਗਿਆ ਹੋਇਆ, ਅਤੇ ਜਿਹੜਾ ਇਹ ਆਪਣਾ ਦਿਖ ਰਿਹਾ ਹੈਗਾ ਵਾਈਟ ਵਾਈਟ ਸਾਰਾ ਚਿੱਟਾ, ਇਹ 'ਤੇ ਆਪਾਂ ਪੇਂਟ ਕਰ ਦਾਂਗੇ ਸਾਰੇ 'ਤੇ। ਲਓ ਜੀ ਇਹ ਹੋ ਗਿਆ ਤਿਆਰ ਜੀ ਸਾਰਾ, ਠੀਕ ਹੈ ਜੀ। ਫਰੰਟ ਵਾਲੇ ਹਿੱਸਾ ਰਹਿ ਗਿਆ ਟਾਇਰ ਲਾਉਣ ਵਾਲੇ, ਇਹ ਆਪਾਂ ਨੂੰ ਥੋੜ੍ਹਾ ਜਿਹਾ ਨਾ ਮੂਹਰੋਂ ਉੱਚਾ ਕਰਨ ਵਾਸਤੇ ਦੇਖ ਲਾਉਣਾ ਜੁਗਾੜ ਆਪਾਂ ਕੋਈ ਵਿਚਾਲੇ, ਜਾਂ ਤਾਂ ਕੋਈ ਨਾਟ ਪਾ ਦਾਂਗੇ ਉੱਚਾ ਹੋ ਜੂ ਮੂਹਰੋਂ, ਮੂਹਰੋਂ ਨਹੀਂ ਆਏਗਾ ਫਿਰ ਨਾ, ਜਦੋਂ ਨੀਵਾਂ ਤਾਂ ਵਧੀਆ ਨਹੀਂ ਲੱਗਦਾ ਹੈਗਾ, ਚੱਲਦਾ ਕੜਾ ਵੀ ਨਹੀਂ ਵਧੀਆ ਲੱਗਦਾ ਟਰੈਕਟਰ, ਠੀਕ ਹੈ ਜੀ। ਸੋ ਲੱਗ ਜੂਗੀ, ਅਤੇ ਉਦੋਂ ਪਹਿਲਾਂ ਆਪਾਂ ਲਾ ਲਈਏ। ਲਓ ਜੀ ਇਹ ਲੱਗ ਗਿਆ ਜੀ, ਉੱਚਾ ਹੋ ਗਿਆ। ਲਓ ਜੀ ਹੁਣ ਦੇਖੋ ਉੱਚਾ ਵਧੀਆ ਲੱਗਦਾ, ਪਹਿਲਾਂ ਨੀਵਾਂ ਸੀਗਾ। ਆਹ ਲਓ ਜੀ ਇਹ ਹੋ ਗਿਆ ਜੀ ਕੰਪਲੀਟ ਸਾਰਾ ਆਪਣਾ, ਅਤੇ ਅੱਗੇ ਤੁਹਾਨੂੰ ਚਲਾ ਕੇ ਦਿਖਾਉਣਾ ਹੋਣਾ। ਦੇਖੋ ਜੀ ਆਹ ਬਾਇਕ ਟਾਇਰ ਪੁੱਟੀ
ਉੱਥੇ ਚਾੜੇ ਆ ਗਏ ਆਪਾਂ, ਬਾਹਰਲਾ ਪਾਸਾ ਅੰਦਰ ਕੀਤਾ ਹੋਇਆ। ਅਤੇ ਇਹਦੇ ਵਿੱਚ ਜਦੋਂ ਤੂੰ ਡਬਲ ਟਾਇਰ ਲਾਵਾਂਗੇ ਉਦੋਂ ਸੈੱਟ ਹੋ ਜੂਗਾ। ਅਤੇ ਬਾਕੀ ਆ ਦੇਖ ਲਓ ਜੀ, ਪਰਸ ਉੱਤੇ ਚਲਾਇਆ ਸੀਗਾ, ਠੀਕ ਆ ਜੀ। ਅਤੇ ਉਹ ਪਰਾਂਲਾ ਟਾਇਰ ਖੜ੍ਹਾ ਹੈ ਜੀ ਹਜੇ, ਅਤੇ ਤਾਰਾਂ ਇੱਕ ਤਾਂ ਲੱਗਦੀਆਂ ਨੇ, ਕਦੇ ਕਦੇ ਜੁੜ ਵੀ ਜਾਂਦੀਆਂ ਨੇ। ਟਾਂਕੇ ਲਾਉਣ ਵਾਲੇ ਸੀਗੇ, ਪੱਕੇ ਕਰਨ ਵਾਲੇ ਨੇ ਟਾਂਕੇ, ਉਹ ਆਪਾਂ ਲਾ ਦਾਂਗੇ ਬਾਅਦ 'ਚੋਂ। ਅਤੇ ਆਹ ਹੁਣ ਆਪਾਂ ਨੇ ਹੁੱਡ ਲਾ ਦਈਆ ਇਹਤੇ ਬਣਾ ਕੇ, ਯੂ ਲਾ ਦੀ ਸੱਚ ਹੁੱਡ ਰਹਿੰਦੀ ਆ। ਹੁੱਡ ਆਪਾਂ ਮੇਰੇ ਹਿਸਾਬ ਨਾਲ ਲਈ ਲਾਉਂਦੇ, ਇੱਦਾਂ ਹੀ ਵਧੀਆ ਲੱਗਦਾ ਹੈਗਾ। ਬਾਕੀ ਅੱਗੇ ਵੀਡੀਓ ਆਉਣਗੀਆਂ ਆਪਣੀਆਂ, ਟਰਾਲੀ 'ਚ ਦੇਖਾਂਗੇ ਕਿਵੇਂ ਚੱਲਦਾ, ਵਧੀਆ ਚੱਲਦਾ, ਜ਼ੋਰ ਲਾਉਂਦਾ ਜਾਂ ਨਹੀਂ ਲਾਉਂਦਾ। ਫਿਰ ਤਾਂ ਆਪਾਂ ਦੂਜੇ ਦੇ ਮੋਟਰ ਉਹ ਲਾ ਇਹਦੇ ਨਾਲ ਦੇ ਲਾਵਾਂਗੇ, ਨਹੀਂ ਫਿਰ ਆਪਾਂ ਨਹੀਂ ਲਾਉਂਦੇ ਜੀ, ਠੀਕ ਹੈ। ਦੇਖੋ ਪੂਰਾ ਰੈਡੀ ਹੋ ਗਿਆ ਆਪਣਾ ਟਰੈਕਟਰ, ਇੱਧਰੋਂ ਜੋੜ ਕੇ ਦੇਖਿਆ ਕਿਵੇਂ ਲੱਗਦਾ ਹੈਗਾ। ਓਕੇ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਡਬਲ ਟਾਇਰ ਕਰੀਏ ਜਾਂ ਨਾ ਕਰੀਏ। ਓਕੇ ਜੀ, ਜਦੋਂ ਜੀ ਆਪਣੇ ਸਬਸਕ੍ਰਾਈਬ ਪੂਰੇ ਹੋ ਗਏ, ਫਿਰ ਇੱਕ ਗਿਵਅਵੇ ਆਊਗਾ ਟਰੈਕਟਰ ਡੋਮੀ ਦਾ।